ਅਕਾਲ ਤਖਤ ਸਾਹਿਬ ਨੇ ਕੀਤਾ ਹੈ, ਅਸੀਂ ਉਹਦੇ ਸਿਰ ਟਿਕਾਉਂਦੇ ਹਾਂ। ਅਤੇ ਮੈਂ ਇਹ ਸਮਝਦਾ ਵੀ ਫੈਸਲਾ ਬਹੁਤ ਵਧੀਆ ਕੀਤਾ, ਕਿਉਂਕਿ ਹਰ ਕੋਈ ਉੱਠ ਕੇ ਅਕਾਲ ਤਖਤ ਸਾਹਿਬ 'ਤੇ ਉਂਗਲ ਖੜੀ ਕਰੇ, ਜਥੇਦਾਰ ਸਾਹਿਬਾਨਾਂ ਦੇ ਸਵਾਲ ਖੜੇ ਕਰੇ। ਇਹਦੇ ਨਾਲ ਇਕੱਲੇ ਅਕਾਲ ਤਖਤ ਸਾਹਿਬ ਦੀ ਨਹੀਂ, ਸਿੱਖ ਕੌਮ ਦੀ ਵੀ ਜਿਹੜੀ ਹੈ ਮਾਣ ਮਰਿਆਦਾ ਨੂੰ ਠੇਸ ਲੱਗਦੀ ਹੈ। ਸੋ ਉਹਨਾਂ ਨੇ ਇੱਕ ਜਿਹੜਾ ਹੈ ਐਗਜ਼ੈਂਪਲ ਸੈੱਟ ਕੀਤਾ ਉਹਨਾਂ ਨੂੰ ਸਜ਼ਾ ਲਾ ਕੇ, ਅਤੇ ਭਵਿੱਖ ਵਿੱਚ ਮੈਨੂੰ ਲੱਗਦਾ ਵੀ ਇਹਦੇ ਦੇਖ ਕੇ ਸਾਰੇ ਸੁਚੇਤ ਰਹਿਣਗੇ ਅਤੇ ਕੋਈ ਵੀ ਕੁਤਾਹੀ, ਖਾਸ ਤੌਰ 'ਤੇ ਜਿਹੜੀ ਪੰਥਕ ਸਿਆਸਤ ਹੈ ਉਹਦੇ ਵਿੱਚ ਕੋਈ ਵੀ ਕਤਿਆਹੀ ਕਰਨ ਦਾ ਜਿਹੜਾ ਹਿੰਮਤ ਨਹੀਂ ਕਰੂ। ਤੁਹਾਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਮੰਨੂਗੀ ਜਿਹੜਾ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ? ਦੇਖੋ, ਤਾਂ ਉਹਨਾਂ ਨੇ ਦੇਖਣਾ, ਮੈਂ ਇਹਦੇ ਬਾਰੇ ਟਿੱਪਣੀ ਨਹੀਂ ਕਰ ਸਕਦਾ, ਪਰ ਮੈਂ ਇਹ ਮਹਿਸੂਸ ਕਰਦਾ ਕਿ ਇਹ ਸਾਰੀ ਸਕ੍ਰਿਪਟ ਤਾਂ ਲਿਖੀ ਤਾਂ ਸੁਖਬੀਰ ਸਿੰਘ ਬਾਦਲ ਨੇ ਹੈ, ਪਰ ਇਹਦਾ ਖਮਿਆਜ਼ਾ ਭੁਗਤਣਾ ਪੈ ਰਿਹਾ ਆਪਣਾ ਵਿਰਸਾ ਸਿੰਘ ਬੱਟੂ ਹਨ। ਸੋ ਇਹ ਕਿਤੇ ਨਾ ਕਿਤੇ ਦਬਾਅ ਬਣਾਉਣ ਦਾ ਯਤਨ ਸੀ ਉਹਨਾਂ ਦਾ, ਜਿਹੜਾ ਉਹਨਾਂ ਦੇ ਪੁੱਠਾ ਪੈ ਗਿਆ। ਹੁਣ ਸੁਖਬੀਰ ਸਿੰਘ ਬਾਦਲ ਵੀ ਤੁਸੀਂ ਦੇਖ ਲਿਓ, ਉਹਨੇ ਵੀ ਹੱਥ ਧੋ ਲੈਣੇ ਆ ਵਿਰਸਾ ਸਿੰਘ ਬਟੋਹੇ ਤੋਂ ਹੱਥ ਚੱਕ ਲੈਣਾ, ਕਿਉਂਕਿ ਜਿਹੜਾ ਹੈ ਇਹਨਾਂ ਦੀ ਇਹੀ ਹੈਗੀ ਆ ਹੁਣ ਤੱਕ ਰਾਜਨੀਤੀ ਰਹੀ ਹੈ ਵੀ ਆਪਦੇ ਮਕਸਦ ਤੱਕ ਜਿੱਥੋਂ ਤੱਕ ਆਪਦਾ ਮਸਲਾ ਹੱਲ ਹੁੰਦਾ ਹੈ ਉਹਨੂੰ ਹੱਲ ਕਰੋ, ਬਾਕੀ ਦੂਜਿਆਂ ਨੂੰ ਵਰਤ ਕੇ ਸੁੱਟੋ। ਅਤੇ ਵਿਰਸਾ ਸਿੰਘ ਬਟੋਹੇ ਨਾਲ ਵੀ ਇਹੀ ਗੱਲ ਹੁੰਦੀ ਦਿਖ ਰਹੀ ਹੈ। ਸਰ, ਜੇਕਰ ਜੀ ਡੀ ਦੀ ਗੱਲ ਕਰੀਏ, ਖਰੀਦ ਦੀ ਗੱਲ ਹੈ, ਕੇਂਦਰ ਸਰਕਾਰ ਨੂੰ ਸਟੇਟ ਗੌਰਮੈਂਟ ਵੀ ਮਿਲੀ ਹੈ ਵੀ ਖਾਲੀ ਸਟੋਰ ਹੋਣਾ ਚਾਹੀਦਾ ਅਤੇ ਅੱਗੇ ਆੜਤੀ ਵੀ ਨਹੀਂ ਖਰੀਦ ਰਹੇ। ਮੈਂ ਇਹ ਮਹਿਸੂਸ ਕਰਦਾ ਵੀ ਕਿਤੇ ਨਾ ਕਿਤੇ ਦੋਨੋਂ ਸਰਕਾਰਾਂ, ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ, ਦੋਨਾਂ ਦੀ ਨਲੈਕੀ, ਦੋਨਾਂ ਦੀਆਂ ਜਿਹੜੀਆਂ ਗਲਤੀਆਂ ਨੇ ਜਿਹਦਾ ਅੱਜ ਕਿਸਾਨ ਨੂੰ, ਸ਼ੇਲਰ ਮਾਲਕ ਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਹੁਣ ਸੀਜ਼ਨ ਸ਼ੁਰੂ ਹੋ ਗਿਆ, ਹੁਣ ਜਾ ਕੇ ਉੱਥੇ ਕੇਂਦਰ 'ਚ ਮਿਲ ਰਹੇ ਨੇ, ਹੁਣ ਤੱਕ ਉਹਨਾਂ ਨੂੰ ਦੇਣਾ ਨਹੀਂ ਸੀ ਵੀ ਗਡਾਊਨ ਭਰੇ ਪਏ ਨੇ। ਇਹ ਕੰਮ ਨੂੰ ਘੱਟੋ ਘੱਟ 2 ਮਹੀਨੇ 3 ਮਹੀਨੇ ਪਹਿਲਾਂ ਕਰਨਾ ਚਾਹੀਦਾ ਸੀ, ਜਦੋਂ ਸਾਫ਼ ਦਿਖ ਰਿਹਾ ਸੀ ਸ਼ੈਲਰ ਵਾਲੇ ਵੀ ਰੌਲਾ ਪਾ ਰਹੇ ਸੀ, ਆੜ੍ਹਤੀ ਵੀ ਰੌਲਾ ਪਾ ਰਹੇ ਸੀ, ਕਿਸਾਨਾਂ ਨੂੰ ਵੀ ਦਿਖ ਰਿਹਾ ਸੀਗਾ। ਪਤਾ ਨਹੀਂ ਇਹਨਾਂ ਦੀ ਸਰਕਾਰ ਸੁੱਤੀ ਪਈ ਹੈ, ਮੁੱਖ ਮੰਤਰੀ ਦਾ ਕੀ ਧਿਆਨ ਹੈ? ਉਹ ਤਾਂ ਪੰਜਾਬ ਤੋਂ ਬਾਹਰ ਹੀ ਤੁਰਿਆ ਫਿਰ ਰਿਹਾ, ਹੁਣ 2 ਮਹੀਨੇ ਹੋ ਗਏ ਦਿਖੇ ਹੀ ਨਹੀਂ ਕਿਤੇ, ਅਤੇ ਉਹਦਾ ਅੱਜ ਖਮਿਆਂ ਦਾ ਭੁਗਤਣਾ ਪੈ ਰਿਹਾ। ਹੁਣ ਤੁਸੀਂ ਇੰਨੀ ਲੇਟ ਜਾ ਕੇ ਕੀ ਕਰੋਗੇ? ਕਿੰਨੀ ਕੁ ਤੁਸੀਂ ਜਿਹੜਾ ਹੈ ਝੋਨਾ ਜਾਂ ਜਿਹੜੀ ਹੈ ਚੌਲ ਪੰਜਾਬ ਤੋਂ ਬਾਹਰ ਟਰਾਂਸਪੋਰਟ ਹੋ ਸਕਦੇ ਨੇ ਥੋੜ੍ਹੇ ਸਮੇਂ 'ਚ? ਕੇਂਦਰ ਦੀ ਨਹੀਂ ਸਮਝਦੇ ਵੀ ਗਲਤੀ ਹੈ ਵੀ ਸਟੋਰ ਖਾਲੀ? ਮੈਂ ਤਾਂ ਦੋਨਾਂ ਨੂੰ ਕਹਿਣਾ, ਦੇਖੋ ਕੇਂਦਰ ਦੀ ਵੀ ਗਲਤੀ ਹੈ, ਪੰਜਾਬ ਸਰਕਾਰ ਦੀ ਵੀ ਗਲਤੀ ਹੈ। ਪੰਜਾਬ ਸਰਕਾਰ ਦੀ ਹੈ, ਪੰਜਾਬ ਸਰ ਕੇਂਦਰ ਤਾਂ ਸਾਰਾ ਦੇਸ਼ ਦੇਖਣਾ ਹੁੰਦਾ। ਚਲੋ, ਉਹਨਾਂ ਨੂੰ ਵੈਸੇ ਵੀ ਪੰਜਾਬ ਪ੍ਰਤੀ ਉਹਨਾਂ ਦਾ ਰਵੱਈਆ ਆਪਾਂ ਸਾਰੇ ਜਾਣਦੇ ਹਾਂ, ਪਰ ਪੰਜਾਬ ਸਰਕਾਰ, ਪੰਜਾਬ ਦੀ ਚੁਣੀ ਜਿਹੜੀ, ਉਹਨਾਂ ਨੂੰ ਤਾਂ ਦਿਖ ਰਿਹਾ ਸੀ, ਉਹਨੂੰ ਤਾਂ ਅਸੀਂ ਅੱਜ ਵੀ ਤਾਂ ਮੁੱਖ ਮੰਤਰੀ ਗਏ ਨੇ, ਹੁਣ ਤੱਕ 3 ਮਹੀਨਿਆਂ 'ਚ ਕੋਈ ਮੀਟਿੰਗ ਸੱਦਣ ਵੀ ਗਏ ਹੋਣ। ਸੋ ਇਹਨਾਂ ਦੀ ਅਣਗਹਿਲੀ ਕਰਕੇ, ਕੇਂਦਰ ਸਰਕਾਰ ਦੀ ਬੇਰੁਖੀ ਕਰਕੇ ਅੱਜ ਪੰਜਾਬ ਦੇ ਵਿੱਚ ਕਿਸਾਨ ਵੀ ਚਿੰਤਤ ਹੈ, ਸ਼ੈਲਰ ਮਾਲਕ ਵੀ ਚਿੰਤਤ ਹੈ ਅਤੇ ਆੜ੍ਹਤੀਆਂ ਵੀ ਚਿੰਤਤ ਹੈ। ਅਤੇ ਮੈਨੂੰ ਇਹ ਲੱਗ ਰਿਹਾ ਵੀ ਇਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਣ ਵਾਲਾ। ਦਿੱਲੀ ਸਰਕਾਰ ਨੇ ਚੀਫ ਸੈਕਟਰੀ ਚੇਂਜ ਕੀਤਾ ਹੈਗਾ, ਹੋਰ ਸਲਾਹਕਾਰ ਚੇਂਜ ਕਰ ਰਹੇ ਨੇ, ਕਿਸ ਤਰ੍ਹਾਂ ਲੱਗਦਾ ਹੈਗਾ? ਦੇਖੋ,